ਜਿਹੜਾ ਹੈ 15 ਦੇ ਵਿੱਚੋਂ ਉਹ ਹੈ ਨੈਗਿੰਗ ਕਫ, ਜਿਹੜੀ ਕਿ ਬਹੁਤ ਇਰੀਟੇਟਿੰਗ ਹੈ, ਤੁਹਾਨੂੰ ਅਨੋਇੰਗ ਕਫ ਹੈ। ਉਹ ਅਗਰ ਤੁਹਾਡੇ ਤੁਸੀਂ ਸਮੋਕ ਨਹੀਂ ਕਰਦੇ ਤੇ ਤੁਹਾਡੇ ਕਾਫੀ ਸਮੇਂ ਲਈ ਹੈ, ਔਰ ਬਹੁਤ ਸਾਰੀਆਂ ਦਵਾਈਆਂ ਦੇ ਬਾਵਜੂਦ ਵੀ ਤੁਹਾਡੀ ਉਹ ਖਾਂਸੀ ਨਹੀਂ ਹਟੀ, ਤਾਂ ਉਹ ਵੀ ਇੱਕ ਕਾਰਨ ਜਿਹੜਾ ਹੈ ਕੈਂਸਰ ਦਾ ਹੋ ਸਕਦਾ ਹੈ। ਵੈਸੇ ਤਾਂ ਨਾਰਮਲੀ ਜਿਨ੍ਹਾਂ ਦੇ ਪੋਸਟ ਨੇਜ਼ਲ ਡਿਸਚਾਰਜ ਹੁੰਦਾ, ਗਲੇ ਦੇ ਵਿੱਚ ਬਲਗਮ ਆਉਂਦੀ ਹੈਗੀ ਆ, ਉਹਨਾਂ ਨੂੰ ਐਸਥਮਾ ਦੀ ਕਸਰ ਹੁੰਦੀ ਹੈਗੀ ਆ, ਜਾਂ ਐਸਿਡ ਰਿਫਲਕਸ ਦੀ ਖਾਂਸੀ ਹੁੰਦੀ ਹੈ, ਉਹਦੇ ਨਾਲ ਤਾਂ ਕਈ ਵਾਰੀ ਖਾਂਸੀ ਹੁੰਦੀ ਆ, ਪਰ ਉਹ ਇਸ ਤਰ੍ਹਾਂ ਦੀ ਖਾਂਸੀ ਜ਼ਿਆਦਾ ਦੇਰ ਨਹੀਂ ਰਹਿੰਦੀ, ਇਹ ਠੀਕ ਹੋ ਜਾਂਦੀ ਹੈਗੀ ਆ। ਤੇ ਕਈ ਵਾਰੀ ਇਨਫੈਕਸ਼ਨਸ ਕਰਕੇ ਵੀ ਹੋ ਜਾਂਦੀ ਆ। ਪਰ ਜੇ ਇਹ ਜਾਂਦੀ ਨਹੀਂ ਹੈ, ਲਗਾਤਾਰ ਤੁਹਾਡੇ ਕੋਲ ਹੈ ਖਾਂਸੀ ਇਸ ਤਰ੍ਹਾਂ ਦੀ, ਤੇ ਜਿਹੜੇ ਸਮੋਕ ਕਰਦੇ ਆ, ਅਗਰ ਉਹਨਾਂ ਦੀ ਬਲਗਮ ਦੇ ਵਿੱਚ ਵੀ ਕਦੀ ਖੂਨ ਆਉਂਦਾ ਹੈ ਤਾਂ ਇਹ ਸਸਪੀਸ਼ੀਅਸ ਕਰ ਲੈਣੀ ਚਾਹੀਦੀ ਆ ਕਿ ਕਿਤੇ ਲੰਗ ਕੈਂਸਰ ਤਾਂ ਨਹੀਂ ਹੈ। ਸੋ ਉਹਦੇ ਲਈ ਟੈਸਟ ਜਿਹੜੇ ਹੈਗੇ ਆ, ਐਕਸਰੇ ਵਗੈਰਾ, ਡਾਕਟਰ ਦੀ ਸਲਾਹ ਲੈ ਲੈਣੀ ਚਾਹੀਦੀ ਹੈ।